ਅੱਜਕੱਲ੍ਹ ਨਾ ਚੁਗਾਠਾ ਚਗੂਠਾ ਦਾ ਸਿਸਟਮ ਜਿਹੜਾ ਨਾ ਭਾਰਤ ਦੇ ਵਿੱਚ ਚੇਂਜ ਹੋ ਗਿਆ ਆ। ਪਤਾ ਹੋਣਾ ਵੈਸੇ ਬਹੁਤ ਲੋਕਾਂ ਨੂੰ, ਆਹ ਖਿੜਕੀਆਂ ਦਾ ਸਿਸਟਮ ਚੱਲਿਆ ਹੋਇਆ। ਮੈਂ ਵੀ ਜਿੱਦਾਂ ਨਾ ਆਇਆ ਸੀਗਾ ਕਿਤੇ ਬਣਾਉਣ ਦੇ ਲਈ, ਪੁੱਛਣ ਆਇਆ ਸੀਗਾ ਅਤੇ ਆਹ ਅੱਜ ਕੱਲ੍ਹ ਸਿਸਟਮ ਚੱਲਦਾ। ਜਪਾਨੀ ਸ਼ੀਟਾਂ ਹੁੰਦੀਆਂ ਇਹ, ਅਤੇ ਗੇਜ ਦਾ ਹਿਸਾਬ ਹੁੰਦਾ ਕੋਈ ਕਿ ਕਿੰਨੀ ਮੋਟਾਈ ਆ, ਕੀ ਸਿਸਟਮ ਆ, ਅਤੇ ਉਸ ਹਿਸਾਬ ਨਾਲ ਨਾ ਇਹ ਬਣਾ ਦਿੰਦੇ ਆ। ਇਹਨਾਂ ਨੂੰ ਇਹ ਹੁੰਦਾ ਵੀ ਆਹ ਜਿੱਦਾਂ ਮਸ਼ੀਨ ਲਾਈ ਹੋਈ ਇਹਨਾਂ ਨੇ ਇੱਥੋਂ ਦੀ, ਇਹ ਫੋਲਡ ਫੁਲਡ ਕਰਕੇ ਅਤੇ ਸਾਰਾ ਉਹ ਬਣਾ ਦਿੰਦੇ ਆ। ਅਤੇ ਆਹ ਮਸ਼ੀਨ ਲੱਗੀ ਹੋਈ ਆ ਦੇਖੋ, ਅਤੇ ਬਾਅਦ 'ਚ ਮਾੜਾ ਮੋਟਾ ਜਿੱਦਾਂ ਇਹਦਾ ਸੁੱਖ ਇਹ ਆ ਕਿ ਨਾ ਤਾਂ ਇਹਨੂੰ ਜੰਗਾਲ ਲੱਗਣਾ, ਨਾ ਇਹਨੂੰ ਕੋਈ ਘੁਣ ਲੱਗਣੀ, ਅਤੇ ਇਹ ਬਹੁਤ ਵਧੀਆ ਸਿਸਟਮ ਚੱਲਦਾ ਪਿਆ। ਨਾਲੇ ਸਿਕਿਉਰਿਟੀ ਹੋ ਜਾਂਦੀ ਆ, ਅਤੇ ਇਹ ਜਿੱਦਾਂ ਨਾ ਇਹਨਾਂ ਨੇ ਵਿੱਚ ਸਟੀਲ ਦੀ ਰੋਡ ਜਿਹੜੀ ਆਹ ਇਹ ਪਾ ਦੇਣੀ, ਅਤੇ ਸਾਈਡਾਂ 'ਤੇ ਸੀਮੈਂਟ ਭਰੋ ਜਾਣਾ। ਅਤੇ ਜਪਾਨੀ ਸ਼ੀਟਾਂ ਆ, ਕੋਈ 80 ਰੁਪਈਏ ਫੁੱਟ ਆ, ਕੋਈ 90 ਰੁਪਈਏ ਫੁੱਟ ਆ, ਅਤੇ ਅੱਜ ਕੱਲ੍ਹ ਇਹੀ ਸਿਸਟਮ ਚੱਲਦਾ ਪਿਆ। ਆਹ ਦੇਖ ਲਿਆ, ਲੱਕੜ ਦਾ ਕੰਮ ਲਗਭਗ ਜਿਹੜਾ ਉਹ ਖਤਮ ਹੋ ਗਿਆ ਆ, ਅਤੇ ਹੁਣ ਇਹ ਜਿਹੜੀਆਂ ਚੀਜ਼ਾਂ ਭਾਰਤ ਦੇ ਵਿੱਚ ਚੱਲਦੀਆਂ ਕੰਸਟਰਕਸ਼ਨ 'ਚ, ਥੋੜ੍ਹੀ ਜਿਹੀ ਜਾਣਕਾਰੀ ਦਿੱਤੀ ਤੁਹਾਨੂੰ। ਖੁਸ਼ ਰਹੋ ਅਤੇ ਜ਼ਿੰਦਾਬਾਦ।